स्वागत है किसान वीरो तुहाडा सिदक डेयरी फार्मिंग दे विच। किसान वीरो अज फिर थोनू वीडियो दिखाउणी है खुशदीप दे कोलों पिंड सैदोके तहसील इस पिंड नूं निहाल सिंह वाला पैंदी है ते जिला जिहड़ा इस पिंड नूं लगदा दोस्तों वह मोगा है। तो इस घर दे विचों आपां जदों भी वीडियो बनाउणे आ थोनू हर वार काफ़ी सारे पशु दिखाई दे क्योंकि पिछले कुछ टाइम तो यह मनो भी मैं कहना शुरू किया भी जिवें सुखना डब वाली मंडी दे विच गावां पहुँचदियां उदां ही इत्थे पशु जिहड़े ओह हुंदे आ हर टाइम अवेलेबल विक्री वास्ते। अज दी वीडियो च भी नग 13-14 है पर गाहक इन्हां कोल भी इन्ना कौंदा है भी जिहदे करके पशु बहुते सेल हो जांदे आ। दसांगे वीडियो दे विच किहड़े किहड़े पशुआं दा सौदा होया व्या ते किहड़े किहड़े हजे बाकी है जिहड़े हजे नहीं सेल होए तोर के भी कुछ नग दिखावांगे। तुसीं वीडियो नूं एंड तक देखदे रहो पशु जिहड़े पासे आपां कैमरा मारांगे तुहानूं हर थां ते जिहड़ा उह गावां खड़ियां दिसणगियां तुसीं इस बरांडे च भी देख सकदे हो। ते इक गां तुहानूं तोर के दिखाउणी है इहदा कद वजन तुसीं नोट करो जी थण हवाना भी तुहानूं दसूगा भी इह किन्ने क दुध वाली इह गां इस टाइम बाई कोल खुशदीप दे कोल है। सो आओ शुरुआत इसे गां तों कर लैंदे हां शुरू चंगे नग तों ही करांगे ते थोनू बाकी नाग भी दिखाउंदे जावांगे। खुशदीप भाई सत श्री अकाल जी। खुशदीप अज फिर सुखना रौनक काफी है। हां जी ओ जानी रकीन च गाहक तां वधिया हैगा गावां भी काफी जानी रखी गई उस हिसाब नाल जी। ठीक है ते डेली चार पांच गावां सेल भी हो जांदियां जी। ठीक है अज जिहड़ी गां इह आपां पहले नंबर ते दिखाउणी है शुरुआत इसे तों करांगे इह सेल होई भी है जां अवेलेबल है। मन के चलो थोनू तां पता ही है थोड़ियां अखां दे सामने चारे गाईआं दा सौदे होए आ जी। ठीक है कीमत सब कुछ थोनू पता ही है किन्ने दियां गावां बिकियां जी। सही है सो दोस्तो इहदा थोनू दिखा भी दिंदा सौदा होया व्या सिर्फ शौक ही दिखा रहे हैं। पास करन तों बाद च जिवें आपां डिप लाउणे आ डोबा दिंदे आ थण नूं तां कि सराख जिहड़े ओह बंद हो जाण जिहड़े खुलदे आ तो ओह इहनूं दवाई लाई भी आ थोनू आइडिया इस तों भी होऊगा। खुशदीप की डिटेल आ गां दी किन्ना सूआ सूंदी है? इह जी उमर इहदी 4 साल हो गई है पूरी हुण। सूआ सूणा दूजा ही। ठीक है यानी पहलनी इह 2.5 साल दी सूई सीगी बाद च यानी 1.5 साल दा समां लैगी फिर इह। हुण दिन किन्ने क लैंदी है? 28 तरीक नूं दिन पूरा हजे तां 18 देखो जी पूरा ही ढिल्ला प्रोपर ही पिया गा। सही है ठीक है। अच्छा इह केहड़ी स्टेट दे विच जाणी है? ਇਹ ਜਾਣੀ ਹੈ ਜੀ ਆਪਣੇ ਰਾਜਸਥਾਨ ਦੇ ਬੰਦੇ ਰਾਜਸਥਾਨ ਹੀ ਜਾਣੀ ਹੈ ਜੀ। ਠੀਕ ਹੈ ਉਹ ਬੰਦੇ 4 ਗਾਵਾਂ ਲੈਣ ਆਏ ਸੀਗੇ ਤੇ ਦੂਜੀ ਗਾਂ ਵੀ ਆਪਾਂ ਉਹਨਾਂ ਦੀ ਦਿਖਾਵਾਂਗੇ ਉਹ ਵੀ ਉਹਨਾਂ ਨੇ ਚੰਗੀ ਹੋਈ ਲਈ ਹੈ ਤੇ ਪਹਿਲਾਂ ਨਾ ਤੁਹਾਨੂੰ ਵੀ ਪਤਾ ਜਿਵੇਂ ਆਹ ਕੱਲੀ ਗਾਂ ਦੀ ਵੀ ਬਹੁਤ ਕੀਮਤ ਲਾਉਂਦੇ ਸੀ ਉਹ ਤੇ ਇਹ ਫਿਰ ਉਹਨਾਂ ਨੇ ਜੋੜਾ ਲੈ ਲਿਆ ਜੀ ਤੇ 2 ਗਾਵਾਂ ਹੀ ਲੈ ਕੇ ਬਸ ਉਹ ਕਿਤੇ ਹੀ ਚਲੇ ਜਾਣਾ। ਠੀਕ ਹੈ ਖੋਲੀ ਬਾਈ ਨੂੰ। ਸੋ ਦੋਸਤੋ ਇਹ ਰਾਜਸਥਾਨ ਜਾ ਰਹੀ ਹੈ ਗਾਂ ਸੇਲ ਹੋ ਗਈ ਚੰਗਾ ਨਗ ਸੀ ਬਿਊਟੀ ਵਾਸਤੇ ਤੁਹਾਨੂੰ ਦਿਖਾ ਰਿਹਾ ਤੁਹਾਨੂੰ ਵੀ ਇਹਦੀ ਬਰੀਡ ਦਿਸੇ ਤੁਹਾਨੂੰ ਪਸੰਦ ਆਵੇ ਸਿਰਫ ਸ਼ੌਕ ਵਜੋਂ ਤੋਰ ਰਹੇ ਆ ਜਿਹੜੇ ਵਿਕੇ ਆ ਉਹ ਤੁਹਾਨੂੰ ਦੱਸਾਂਗੇ ਵੀ ਤਾਂ ਕਿ ਤੁਹਾਡੀਆਂ ਐਵੇਂ ਟੱਕਰਾਂ ਨਾ ਜਾਣ ਤੁਸੀਂ ਫੋਨ ਲਾਓ। ਇਹ ਗਾਂ ਰਾਜਸਥਾਨ ਜਾ ਰਹੀ ਹੈ ਕੱਦ ਵਜਨ ਦੇਖਿਆ ਹੀ ਬਣਦਾ ਹਾਲਾਂਕਿ ਹਜੇ ਪੱਠੇ ਵੀ ਅੱਜ ਜਿਹੜਾ ਇੱਦਾਂ ਲੱਗਦਾ ਵੀ ਜਿਵੇਂ ਹਜੇ ਪਾਉਣੇ ਆ ਐਂ ਗਾਂ ਚਾਹੀਦੀ ਹੈ ਜਿਵੇਂ ਪੱਕੇ ਤੇ ਜਾਂਦੀ ਹੈ ਦੇਖ ਲਾ ਲੱਤਾਂ ਵੀ ਮਜ਼ਬੂਤ ਤੇ ਜਿਹੜਾ ਥਣ ਹਵਾਨਾ ਉਹ ਤਾਂ ਤੁਸੀਂ ਦੇਖ ਹੀ ਸਕਦੇ ਹੋ ਬਹੁਤ ਵੱਡਾ ਸਾਈਜ਼ ਹੈ ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਹੋ। 4 ਗਾਵਾਂ ਖਰੀਦਣ ਦਾ ਇਰਾਦਾ ਬਣਾ ਕੇ ਵੀਰ ਆਇਆ ਸੀ ਤੇ ਸਿਰਫ 2 ਖਰੀਦ ਲਈਆਂ ਦੋਵਾਂ ਦੇ ਵਿੱਚੋਂ ਹੀ ਦੁੱਧ ਸੁੱਕ ਚਾਹੀਦੀ ਹੈ 4 ਜਿੰਨਾ ਉਹਨੂੰ ਮਿਲਣਾ। ਸੋ ਇਹ ਗਾਂ ਤੁਸੀਂ ਦੇਖ ਸਕਦੇ ਹੋ ਰਾਜਸਥਾਨ ਜਾ ਰਹੀ ਹੈ ਵਿਕ ਕੇ ਵਿਕੀ ਹੋਈ ਗਾਂ ਪਰ ਵੀਡੀਓ ਚ ਸਿਰਫ ਸ਼ੌਕ ਵਜੋਂ ਦਿਖਾ ਰਹੇ ਨਾ ਤਾਂ ਆਪਾਂ ਜਿਹਨੇ ਗਾਂ ਲਈ ਆ ਉਹਨੂੰ ਆਪਾਂ ਕਿਹਾ ਵੀ ਇਹ ਇੰਨਾ ਦੁੱਧ ਦਊ ਜਾਂ ਇੰਨਾ ਨਾ ਹੀ ਉਹਨੇ ਪੁੱਛਿਆ ਕਿਉਂਕਿ ਨਾ ਹੀ ਆਪਾਂ ਨੂੰ ਵੀਡੀਓ ਚ ਦੱਸਣ ਦੀ ਲੋੜ ਆ ਹਰੇਕ ਨੂੰ ਪਤਾ ਜੀ। ਸਹੀ ਹੈ ਜੇ ਇਹ ਜੀ ਗਾਂ 45-50 ਕਿਲੋ ਦੁੱਧ ਤੋਂ ਥੱਲੇ ਡਿੱਗ ਪਈ ਫਿਰ ਕੋਈ ਗਾਂ ਦੁੱਧ ਵੀ ਨਹੀਂ ਛੇਤੀ ਦਿੰਦੀ ਜੀ। ਸਹੀ ਹੈ ਸੋ ਦੋਸਤੋ ਦੁੱਧ ਚੰਗਾ ਹੀ ਇਹਨੇ ਦੇਣਾ ਇਧਰੋਂ ਸ਼ੁਰੂ ਕਰ ਲਈਏ ਖੁਸ਼ਦੀ ਹਾਂਜੀ ਇਧਰੋਂ ਸ਼ੁਰੂ ਕਰਦੇ ਆ ਦੋਸਤੋ ਨਾਗ ਜਿਹੜੇ ਬਾਹਰ ਖੜੇ ਆ ਇਹ ਇਹਦੀ ਕੀ ਡਿਟੇਲ ਆ? 2 ਦਿਨ ਦਾ ਵੱਛੀ ਜੀ। ਠੀਕ ਹੈ ਵਿਕਰੀ ਵਾਸਤੇ ਹੈਗੀ ਹੈ ਜੀ? ਵਿਕਰੀ ਵਾਸਤੇ ਆ ਜੀ ਚੋਣ ਦਾ ਸਹੀ 25-26 ਕਿਲੋ ਬੋਲ ਆ ਇਹਦੇ ਥੱਲੇ ਜੀ ਤਾਜ਼ੀ ਸੂਈ ਆ ਦੂਜਾ ਦਿਨ ਅੱਜ। ਠੀਕ ਹੈ ਬੱਚਾ ਵੀ ਮਗਰ ਆ ਜੀ ਇਹਦੇ ਸਾਹਮਣੇ ਬਰਾਂਡੇ 'ਚ ਬੈਠੀ ਆ। ਰੇਟ ਇਹਦਾ ਦੱਸਾਂਗੇ? ਰੇਟ ਜੀ ਰੇਟ ਤਾਂ ਸਾਰੀਆਂ ਦੇ ਦੱਸਾਂਗੇ ਜਿੰਨਾ ਮੰਨ ਕੇ ਚੱਲੋ ਵੇਚਣ ਵਾਲਾ। ਠੀਕ ਹੈ ਇਹ 1-25 ਦੀ ਵੱਛੀ ਦੇ ਦਾਂਗੇ ਜੀ। ਠੀਕ ਹੈ ਦੋਸਤੋ 2 ਦੰਦ ਦਾ ਵੱਛੀ ਆਪ ਵੀ ਹਜੇ ਬੱਚਾ ਹੀ ਹੈ ਤੇ ਨਾਲ ਬੱਚਾ ਵੀ ਫੀਮੇਲ ਕਾਫ ਹੈ। ਸੋ ਵੱਛੀ ਨੂੰ ਇਹਨੇ ਜਨਮ ਦਿੱਤਾ 2 ਦੰਦ ਵੱਛੀ 25-26 ਕਿਲੋ ਇਸ ਟਾਈਮ ਬੌਲੇ ਤੇ ਚੱਲਦੀ ਹੈ
ਦੋ ਦਿਨ ਹੋਏ ਆ ਸੂਈ ਨੂੰ ਹੱਥ ਦੀ ਚਵਾਈ ਨਾਲ ਹੀ ਮਿਸਕਿੰਗ ਕਰਦੇ ਆ ਜੀ ਠੀਕ ਹੈ ਦੋ ਟਾਈਮ ਬੰਦਾ ਆ ਕੇ ਚੋਲੇ ਕਿਉਂਕਿ ਹੱਥ ਦੀ ਚਵਾਈ ਵਾਲਾ ਅਸਲ ਥਾਣਾ ਸਹੀ ਹੈ ਸੋ ਦੋਸਤੋ ਹੱਥੀ ਚਵਾਈ ਵਾਲਾ ਥਾਣਾ ਨੀਗੀ ਆਰਡਰ ਚ ਬਿਲਕੁਲ ਸਾਫ ਸੋਨੂੰ ਦਿਸ ਹੀ ਆਉਂਦਾ ਜੀ ਸਹੀ ਹੈ ਜਿੰਨਾ ਕੁ ਬਣਿਆ ਵਾ ਆਰਡਰ ਨੀਚੇ ਇਹਦੇ ਦੁੱਧ ਦਾ ਹੀ ਹੈ ਇਹ ਜੀ ਠੀਕ ਹੈ ਸੋ ਦੋਸਤੋ ਇਹ ਕੋਈ ਭਲੋਣ ਨਹੀਂ ਇੱਥੇ ਤੇ ਥਾਣ ਦਾ ਸਹਿਜ ਇਹਦਾ ਬੱਚੇ ਨੂੰ ਕਰਦਾ ਵਾਕਈ ਬਹੁਤ ਸੋਹਣਾ ਹੈ ਸੋ ਤੁਸੀਂ ਥਣ ਦਾ ਸਹਿਜ ਇਹਦਾ ਦੇਖੋਗੇ ਹੱਥੀ ਚਵਾਈ ਵਾਸਤੇ ਬਹੁਤ ਸੋਹਣਾ ਥਣ ਤੇ ਹਵਾਨਾ ਫਿਕਸ ਹੈ ਸੋਹਣਾ ਹਵਾਨਾ ਚੰਗੇ ਜੋਸ਼ ਵਾਲਾ ਦਿਸਦਾ ਇਦੋਂ ਅੱਗੇ ਜਿਹੜੀ ਖੁਸ਼ਦੀਪ ਗਾਂ ਇਹਦੇ ਵੀ ਦਵਾਈ ਲੱਗੀ ਹੈ ਹੋ ਗਿਆ ਸੌਦਾ ਆਪਣੇ ਇੱਧਰ ਆਪਣੇ ਮੁੰਡੇ ਤਰਨ ਤਰਨ ਸਾਈਡ ਦਾ ਜੀ ਠੀਕ ਹੈ ਹਾਂ ਉਹਨੇ ਵੀ ਆਪਾਂ ਤੋਂ ਅੰਦਰ ਜਿਹੜੀ ਕਾਲੀ ਗਾਂ ਸੂਈ ਖੜੀ ਹੈ ਉਹਦੇ ਨਾਲ ਇਹ ਜੋੜਾ ਸੇਲ ਹੋਇਆ ਜੀ ਠੀਕ ਹੈ ਹਾਂਜੀ ਇਹ ਗਾਂ ਜਾਣੀ 1,10,000 ਰੁਪਏ ਦੀ ਤੇ ਉਹ ਗਾਂ 1,15,000 ਰੁਪਏ ਦੀ 2,25 ਦਾ ਠੀਕ ਹੈ ਸੋ ਦੱਸੋ ਇਹ ਤੁਹਾਨੂੰ ਦਿਖਾ ਦਿੰਦਾ ਇਹਦੇ ਥਣਾਂ ਦੇ ਉੱਤੇ ਇਹਦੇ ਵੀ ਉਵੇਂ ਡੋਬਾ ਜਿਹੜਾ ਉਹ ਲਾਇਆ ਕਿਉਂਕਿ ਪਾਸ ਉਹਨੇ ਹੋਈ ਹੈ ਇਹਦਾ 32-33 ਕਿਲੋ ਪਲੂਨ ਦਾ ਵੇੜ ਦਾ ਕੱਢਿਆ ਵਾ ਸੀਗਾ ਜੀ ਠੀਕ ਹੈ ਸੋ ਇਹ ਤਰਨ ਤਰਨ ਦੇ ਇੱਕ ਵੀਰ ਨੇ ਛੋਟੀ ਉਮਰ 'ਚ ਆ ਵੀਰ ਨੌਜਵਾਨ ਉਹਨੇ ਖਰੀਦੀ ਹੈ ਇਦੋ ਅਗਲੀ ਗਾਂ ਵੀ ਸੇਲ ਹੋਈ ਵੀ ਹੈ ਖੁਸ਼ਦੀਪ ਇਹ ਗਾਂ ਇਹ ਆਪਣੀ ਵੱਡੀ ਗਾਂ ਨਾਲ ਜਾਣੀ ਹੈ ਜੀ ਰਾਜਸਥਾਨੀ ਇਹ ਜਾਣੀ ਹੈ ਹਾਂਜੀ ਇਹਦਾ ਪਲੂਨ ਵੱਛੀ ਦਾ ਯਾਨੀ ਖੀਰੀ ਸੂਈ ਸੀਗੀ 40 ਕਿਲੋ ਪੀਕ ਰਿਹਾ ਸੀ ਇਹਦਾ 35 ਕਿਲੋ ਐਵਰੇਜ ਦੁੱਧ ਸੀ ਜੀ ਤੇ ਹੁਣ ਇਹ 4 ਦੰਦ ਹੀ ਆ ਜੀ ਠੀਕ ਹੈ ਹਾਂਜੀ ਸੋ ਦੂਜਾ ਸੂਆ 4 ਦੰਦ ਇਹ ਵੀ ਰਾਜਸਥਾਨ ਚੱਲੀ ਹੈ ਇਹ ਵੀ ਪਾਸ ਹੋਈ ਵੀ ਹੈ ਥਾਂ ਤੁਸੀਂ ਦੇਖ ਸਕਦੇ ਹੋ ਸੋ ਇਹ ਦੋ ਨਾਗ ਵੱਡੇ ਜਿਹੜੇ ਰਾਜਸਥਾਨ ਤੇ ਦੋ ਤਰਨ ਤਰਨ ਉਹਦੇ ਮੂੰਹੋਂ ਕਿਹਾ ਕਹਿੰਦੇ ਵੀ ਅਸੀਂ 85-90 ਕਿਲੋ ਦੁੱਧ ਮੰਨ ਕੇ ਘੱਟ ਤੋਂ ਘੱਟ ਵੀ ਜੋੜਾ ਲਿਆ ਗਾ ਠੀਕ ਹੈ ਵੀ ਸਾਨੂੰ 40 ਕਿਲੋ ਦੇ ਲਗਭਗ ਆ ਤੇ 45-50 ਕਿਲੋ ਦੁੱਧ ਠੀਕ ਹੈ ਹਾਂ ਉਹ ਵੀ ਇੰਨਾ ਜੋੜਾ ਸਾਨੂੰ ਪਾ ਦੂ ਅਸੀਂ ਉਹ 25-25 ਕਿਲੋ ਵਾਲੀਆਂ ਗਾਵਾਂ ਲੈਣ ਆਏ ਸੀਗੇ 4 ਜਾਣੇ ਠੀਕ ਹੈ ਖੁਸ਼ਦੀਪ ਇਹਦੋਂ ਅੱਗੇ ਦੋ ਗਾਵਾਂ ਥੋੜੀਆਂ ਕੱਚੀਆਂ ਦਿਸਦੀਆਂ ਇਹ ਕੱਚੀਆਂ ਆਪਾਂ ਖੜਵੀਆਂ ਦਿਖਾ ਦਿੰਦੇ ਆ ਜੀ ਡਿਟੇਲ ਇਹਨਾਂ ਦੀ ਕਾਰਡ ਤੇ ਇਹਦਾ ਪਹਿਲਣ ਦਾ 30-32 ਕਿਲੋ ਦੁੱਧ ਦਾ ਜੀ ਠੀਕ ਹੈ ਹਾਂਜੀ ਕਿੰਨਾ ਚਿਰ ਲੈਂਦੀ ਸੂਨ ਚ ਇਹਦੇ ਹਜੇ 15-20 ਦਿਨ ਪਏ ਆ ਕਿਉਂਕਿ ਕੱਚੀ ਗਾਂ ਜ਼ਿਆਦਾ ਸੇਲ ਹੁੰਦੀ ਹੈ ਜੀ ਠੀਕ ਹੈ ਉਹ ਵੀ ਜਾਣੀ ਜਿਵੇਂ ਗਾਂ ਹਵਾਨਾ ਹੀ ਦਿਖਾ ਰਹੀ ਹੈ ਇਹਦੇ ਨਾਲ ਦੀ ਵੀ ਦਿਨ ਉਹਨਾਂ ਦੇ ਵੀ 10-10, 12-12 ਪਏ ਆ ਜੀ ਠੀਕ ਹੈ ਮਹਾਰਾਸ਼ਟਰ ਦੀ ਖਰੀਦ ਜ਼ਿਆਦੇ ਆ ਤੇ ਗਾਂ ਕੱਚੀ ਜ਼ਿਆਦੇ ਸੇਲ ਹੋ ਰਹੀ ਹੈ ਜੀ ਠੀਕ ਹੈ ਹਾਂਜੀ ਇਹਦੇ ਨਾਲ ਇੱਕ ਗਾਂ ਤੇਰੇ ਹੱਥ ਖੜੀ ਹੈ ਖੁਸ਼ਦੀਪ ਇਹ ਪਹਿਲਣ ਵੱਛੀ ਆ ਦੋ ਦੰਦ ਜੀ ਦੋ ਦੰਦ ਪਹਿਲਾ ਸੂਆ ਇਹ ਉਹੀ ਗੱਲ ਆ ਗਈ ਵੀ ਜਿਵੇਂ ਹੁਣ ਹੀਫਰਾਂ ਦਾ ਅੱਜ ਕੱਲ ਮੈਂ ਮਹੀਨੇ ਦੀ ਕੱਚੀ 20 ਦਿਨ ਦੀ ਕੱਚੀ ਉਸੇ ਡਿਮਾਂਡ ਤੇ ਇਹ ਵੀ ਮਹੀਨੇ ਦੀ ਕੱਚੀ ਆ ਵੱਛੀ ਦੀ ਠੀਕ ਹੈ ਇਹਨਾਂ ਦੇ ਹੁਣ ਆਇਆ ਮੁੱਲ ਜੇ ਆਪਾਂ ਅੱਜ ਦੀ ਰੇਟ 'ਚ ਕਰੀਏ ਅਗਲੇ ਨੂੰ ਆਇਆ ਵੀ ਮੁੱਲ ਬੜੇ ਲੱਗਣਗੇ ਇਹ ਮਾਲਕ ਨੇ ਵੀ ਵੀਡੀਓ ਦੇਖਣੀ ਹੈ ਜੀ ਜਿਹਦੇ ਕੋਲੋਂ ਆਈ ਹੈ ਮਰਿੰਡੇ ਏਰੀਏ ਦੀ ਵੱਛੀ ਆ ਇਹ ਚਾਹੇ ਕੱਚੀ ਲੈ ਲੈ ਕੋਈ ਬੰਦਾ ਜਿਵੇਂ ਮਰਜ਼ੀ 1-25 ਦੀ ਵੱਛੀ ਦਵਾਂਗੇ ਜੀ ਠੀਕ ਹੈ ਪਹਿਲੇ ਨੰਬਰ ਵਾਲੀ ਹਾਂ ਵੀ ਯਾਨੀ ਬੰਦੇ ਨੂੰ ਵੀ ਲੈਣ ਵਾਲੇ ਨੂੰ ਵੀ ਪਤਾ ਲੱਗ ਜਾਂਦਾ ਲੱਖੋਂ ਪਲੱਸ ਆਪ ਹੁਣ ਇੰਨੇ ਕਲੇਵੇ ਤੇ ਲੈ ਕੇ ਆਂਦੀ ਹੈ ਤੇ ਹਜੇ ਗਾਂ ਬਣ ਕੇ ਤਿਆਰ ਹੋ ਕੇ ਕੋਈ ਚੀਜ਼ ਬਣੂਗੀ ਵੀਡੀਓ 'ਚ ਆਪਾਂ ਦਿਖਾਈ ਦਵਾਂਗੇ ਕਿਉਂਕਿ ਮੁੱਲ ਇਹਦਾ ਤਿਆਰ ਹੋਈ ਦੇ ਹੀ ਭਰਨਾ ਜੀ ਨੇ ਭਰਨਾ ਜੀ ਠੀਕ ਹੈ ਸੋ ਦੋਸਤੋ ਤੁਸੀਂ ਇਹ ਦੇਖ ਲਓ ਕੱਚੀ ਹੈ ਹਜੇ ਵੈੜ ਤਿਆਰੀ ਬਹੁਤ ਸੋਹਣੀ ਬਣ ਰਹੀ ਹੈ ਨਿਸ਼ਾਨੀ ਇਧਰੋਂ ਦੇਖ ਲਓ ਜੀ ਵੀ ਆ ਚੀਜ਼ ਆ ਸਾਰਿਆ ਪੋਲੀ ਪੋਲੀ ਪਈ ਆ ਇੱਥੋਂ ਤੱਕ ਕਡਰ ਲਾ ਦੂ ਬੱਚੀ ਜਦੋਂ ਤਿਆਰ ਹੋਈ ਅਗਾੜੀ ਨੂੰ ਜੀ ਸਹੀ ਹੈ ਦੋਸਤੋ ਅਗਾੜੀ ਚੰਗੀ ਕੱਢੂਗੀ ਜਿਹੜੀ ਨਾਲ ਗਾਂ ਇਹਦਾ ਰੇਟ ਰਹਿ ਗਿਆ ਖੁਸ਼ੀ ਇਹ ਗਾਂ ਜੀ ਆਪਾਂ ਐ ਕੱਚੀ ਹੋਈ ਜੇ ਕੋਈ ਮੇਰਾ ਭਰਾ ਲੈਣ ਦਾ ਚਾਹ ਬਣ ਹੋਇਆ ਹਾਂ ਨਾ ਜੀ 90,000 ਰੁਪਏ ਦੀ ਗਾਂ ਦੇ ਦਾਂਗੇ ਠੀਕ ਹੈ ਸੋ ਇਹ ਦੋਸਤੋ ਇਧਰੋਂ ਗਾਵਾਂ ਸੀਗੀਆਂ ਜਿਹੜੀਆਂ ਵਿਕੀਆਂ ਉਹ ਤੁਹਾਨੂੰ ਪਹਿਲਾਂ ਦੱਸਿਆ ਜਿਹੜੇ ਵਿਕੇ ਹੋਏ ਪਸ਼ੂ ਉਹਨਾਂ ਦਾ ਰੇਟ ਨਹੀਂ ਜਿਹੜੇ ਖਰੀਦ ਸਕਦੇ ਹੋ ਤੁਸੀਂ ਉਹਨਾਂ ਦਾ ਰੇਟ ਤੁਹਾਨੂੰ ਦੱਸਿਆ ਜਾਊਗਾ ਕੁਝ ਦੀ ਪੇਦੀ ਡਿਟੇਲ ਦੱਸਦੇ ਜਿਹੜੀ ਹੁਣੇ ਸੂਈ ਹੈ ਇਹਦੀ ਤਾਂ ਜੀ ਮਿਲਕਿੰਗ ਹੋਈ ਵੀ ਇਹਦੇ ਵੀ ਆ ਡਿਪ ਡੁਪ ਲਾ ਕੇ ਹਟੇ ਸੀ ਆਪਾਂ ਤੇ ਕਿੰਨਵਾਂ ਸੂਆ ਸੂਪੀ ਇਹ ਦੂਜਾ ਸੂਆ ਸੂਈ ਆ ਜੀ ਹਜੇ ਗਾਂ ਨੇ ਪੱਠੇ ਪੁੱਠੇ ਵੀ ਨਹੀਂ ਖਾਦੇ ਚੱਜ ਨਾਲ ਇੱਕ ਤੁਹਾਨੂੰ ਪਤਾ ਵੀ ਗਾਹ ਗੂਕ ਆਏ ਵੇ ਸੀ ਪੱਠੇ ਪਾਉਣ ਲਈ ਆ ਗਾਵਾਂ ਨੂੰ ਸਾਰਿਆਂ ਨੂੰ ਜੀ ਓਕੇ ਇਹਦਾ ਰੇਟ ਕੀ ਰੱਖੇਗਾ ਖੁਸ਼ਦੀ ਇਹ ਜਿਸ ਨੂੰ 85,000 ਰੁਪਏ ਦੀ ਦੇ ਦਾਂਗੇ ਜੀ ਦੁੱਧ 25 ਕਿਲੋ ਇਹਦਾ ਪਹਿਲਾਂ ਦਾ ਦਿੱਤਾ ਵਾ ਠੀਕ ਹੈ ਇਦੋਂ ਅੱਗੇ ਇੱਕ ਇਹ ਗਾਂ ਦੱਸਦੀ ਹੈ ਚੰਗੇ ਕੱਦ ਕਾਟਦੀ ਹੈ ਇਹ ਸੂਆ ਦੂਜਾ ਜੀ ਭਾਵੇਂ ਕਹਿ ਦਈਏ ਆਪਾਂ ਪਹਿਲਣ ਹੀ ਵੇਨਸ ਵੂਨਸ ਸੋਹਣੀ ਆਰਡਰ ਤੇ ਦੰਦੋਂ 4 ਦੰਦਾਂ ਠੀਕ ਹੈ ਫੇਸ ਦੀ ਬਿਊਟੀ ਬਹੁਤ ਵਧੀਆ ਵੇੜਦੀ ਹੈ ਜੀ ਦੋਸਤੋ ਫੇਸ ਤੁਸੀਂ ਦੇਖ ਸਕਦੇ ਹੋ ਵਾਕਈ ਇਹ ਪੈਂਡਿੰਗ ਹੈ ਜੀ 20 ਦਿਨ ਪਏ ਹੈ ਜੀ ਹਾਂਜੀ ਠੀਕ ਹੈ ਕੀ ਰੇਟ ਇਹਦਾ ਰੱਖਣਾ ਹੈ ਰੇਟ ਇਹ ਵੇੜ ਆਪਾਂ ਦੇ ਦਾਂਗੇ 1-10 ਦੀ ਇਦਾਂ ਹੀ ਕੱਚੀ ਕਿਉਂਕਿ ਤਿਆਰ ਹੋਈ ਦਾ ਤੇ ਇਹਦੀ ਵੀ ਕੀਮਤ ਵੀ ਕੁਝ ਹੋਰ ਹੀ ਹੋਊਗੀ ਬਹੁਤ ਸੋਹਣੇ ਦੇ ਆਰਡਰ ਦੇ ਸੈਕਸ ਡਿਜ਼ਾਈਨ ਰਹਿਣੇ ਆ ਜੀ ਸਹੀ 30-32 ਕਿਲੋ ਦੁੱਧ ਪਲੂਨ ਦਾ ਵੇੜ ਦਾ ਕੱਢਿਆ ਵਾ ਜੀ ਠੀਕ ਹੈ ਸੋ ਦੱਸੋ ਇਹ ਗਾਂ ਕਿੰਨੇ ਦੀ ਦੱਸਿਆ ਇਹ ਆਪਾਂ ਇਹ 1-10 ਦੀ ਜੀ 1-10 ਦੀ ਇਦੋਂ ਅੱਗੇ ਜਿਹੜੀ ਗਾਂ ਖੜੀ ਹੋਈ ਸੀ ਇਹ 4 ਦਿਨ ਦਾ ਜੀ ਠੀਕ ਹੈ ਸਵੇਰ 6:30-7 ਵਜੇ ਜੇਰ ਪਈ ਹੈ ਇਹਦੀ ਠੀਕ ਹੈ ਮਗਰ ਉਹ ਫੀਮੇਲ ਕਾਫ ਆ ਜੀ ਇਹਦੇ ਠੀਕ ਹੈ ਤੇ 4-5 ਕਿਲੋ ਇਹਦਾ ਬੋਲਾ ਕੱਢਿਆ ਜੀ ਤੇ ਦੁੱਧ ਇਹਦਾ ਵੀ 30-32 ਕਿਲੋ ਪਲੂਨ ਦਾ ਦਿੱਤਾ ਜਾਣੀ 35 ਕਿਲੋ ਦੁੱਧ ਦੇਣ ਵਾਲੀ ਗਾਂ ਇਹ ਵੀ ਹੈਗੀ ਹੈ ਜੀ ਰੇਟ ਡਿਮਾਂਡ ਕੀ ਰੱਖਾਂਗੇ ਰੇਟ ਇਹ ਵੈੜ ਦੇ ਦਾਂਗੇ ਆਪਾਂ ਜਿਸ ਨੂੰ 1,05,000 ਰੁਪਏ ਦੀ ਜੀ ਠੀਕ ਹੈ
ਵੱਛੀ ਇਹਦੀ ਮਾੜੀ ਜੀ ਦਿਖਾ ਦਈਏ ਆਪਾਂ। ਤੋ ਦੋਸਤੋ ਵੱਛੀ ਜਿਹੜੀ ਉਹ ਇਸ ਟਾਈਮ ਰੈੱਡ ਕਲਰ ਦੇ ਵਿੱਚ ਹੈ, ਰੈੱਡ ਤੇ ਵਾਈਟ ਬੇਰਕਾਰ ਸੀਮਨ ਸੀਗਾ ਜੀ ਇਹ, ਕੋਈ ਪਤਾ ਨਹੀਂ ਪੰਜ ਪਤਾ ਨਹੀਂ ਕਿਵੇਂ ਕੋਈ ਏਦਾਂ ਦਾ ਦੱਸਿਆ ਸੀ ਉਹਨਾਂ ਨੇ। ਵੇਰਕਾ ਦੇ ਸੀਮਨ ਦੀ ਵੱਛੀ ਹੈ, ਚੰਗੀ ਨਰੋਈ ਵੱਛੀ ਨੂੰ ਜਨਮ ਦਿੱਤਾ। ਦੇਖ ਸਕਦੇ ਹੋ ਤੁਸੀਂ ਕੱਦ ਵਜਨ ਵੱਛੀ ਦਾ, ਇਹਦੀ ਕੀਮਤ ਮੈਂ ਪਹਿਲਾਂ ਵੀ ਕਹਿੰਦਾ ਨਾ, ਜੇ ਚੰਗੀ ਵੱਛੀ ਗਾਂ ਦੇ ਨਾਲ ਤੁਹਾਨੂੰ ਮਿਲਦੀ ਹੈ ਤਾਂ ਉਹ ਤੇ ਫੇਸ ਬੜਾ ਸੋਹਣਾ, ਥੋੜੇ ਬਹੁਤੇ ਪੈਸੇ ਵੱਧ ਲਾ ਸਕਦੇ ਹੁੰਦੇ ਆ, ਕਿਉਂਕਿ ਵੱਛੀ ਦੁੱਧ ਪੀ ਕੇ ਤੁਹਾਡੇ ਦੁੱਧ ਦਾ ਮੁੱਲ ਮੋੜਦੀ ਹੈ। ਇੱਕ ਹੋਰ ਬਹੁਤ ਸੋਹਣੀ ਵੈੜ ਖੜੀ ਹੈ ਇੱਧਰ, ਖੁਸ਼ਦੀਪ ਕੀ ਡਿਟੇਲ? ਇਹ ਦੋ ਦੰਦ ਦਾ ਜੀ ਵੱਛੀ, ਠੀਕ ਹੈ, ਆਪਾਂ ਪਿਛਲੀ ਵੀਡੀਓ ਵਿੱਚ ਦਿਖਾਈ ਸੀ, ਉਹ ਗੱਭਣ ਸੀ ਭੜਾ ਭੜਾ ਸੀਗੀਆਂ ਜੀ। ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ? ਖੁਸ਼ਦੀਪ ਇਹਨੂੰ ਸੂਈ ਨੂੰ ਹੋ ਗਏ ਹੋਣਗੇ 5-6 ਦਿਨ ਜੀ, ਠੀਕ ਹੈ, ਤੇ ਇਹਦੀ ਦੁਪਹਿਰ ਦੀ ਵੀ ਮਿਲਕਿੰਗ ਹੋਈ ਵੀ ਹੈਗੀ, ਇਹਨੂੰ 3 ਟਾਈਮ ਮਿਲਕਿੰਗ ਕਰ ਰਹੇ ਆ। ਅੱਛਾ, ਤੇ ਜਾਨੀ ਦੁੱਧ ਚੰਗਾ ਹੈ ਇਸਲੇ, 25-26 ਕਿਲੋ ਦੁੱਧ ਹੈ ਜੀ ਵੈਣ ਕੋਲ। ਕੀ ਰੇਟ ਰੱਖੇਗਾ ਇਹਦਾ? ਰੇਟ ਵੈਣ ਦੇ ਦਾਂਗੇ ਆਪਾਂ 1,05,000 ਰੁਪਏ ਦੀ ਜੀ। ਬੱਚਾ ਇਹਨੇ ਕੀ ਦਿੱਤਾ? ਬੱਚਾ ਬੱਚਾ ਜੀ, ਸਾਹਮਣੇ ਰੈੱਡ ਹੈ ਜਿਹੜਾ? ਨਹੀਂ ਨਹੀਂ ਰੈੱਡ ਨਹੀਂ ਜੀ, ਇਹਦਾ ਬਲੈਕ ਆ, ਰੈੱਡ ਆ, ਇਧਰਲੀ ਵੈਣ ਦਾ ਵੀ 2 ਦੰਦ ਆ ਜੀ। ਠੀਕ ਹੈ, ਹਾਂਜੀ। ਸੋ ਦੱਸੋ ਇਹ ਆ ਵੈਣ ਦਿਖਾ ਦਈਏ, ਸੋ ਇਹ ਵੈਣ ਦੇਖ ਲਓ, ਇਹ ਪਿਛਲੀ ਵੀਡੀਓ 'ਚ ਥੰਬਨੇਲ ਜਿਹੜਾ ਲੱਗਾ ਸੀ ਉਹ ਇਸੇ ਵੱਛੀ ਦਾ ਸੀ। ਬਹੁਤ ਸੋਹਣੀ ਤਿਆਰੀ ਦੇ ਨਾਲ ਵੱਛੀ ਸੂਈ ਹੈ, ਚੰਗਾ ਦੁੱਧ ਪਾਊਗੀ। ਸੋ ਇਧਰ ਇੱਕ ਹੋਰ 2 ਦੰਦ ਵੈੜ ਜਿਹੜੀ ਬਾਈ ਕੋਲ ਤਾਜ਼ੀ ਸੂਈ ਵੀ ਹੈ, ਇਹਦੇ ਥੱਲੇ 27-28 ਕਿਲੋ ਕੋਈ ਦੁੱਧ ਆ ਜੀ। 27-28 ਕਿਲੋ ਇਸ ਟਾਈਮ? ਕਿੰਨੇ ਦਿਨ ਹੋ ਗਏ ਸੂਈ ਨੂੰ? 5-6 ਦਿਨ ਹੋ ਗਏ ਨੂੰ, ਠੀਕ ਹੈ। ਕੀ ਰੇਟ ਹੈ ਖੁਸ਼ਦੀਪ ਦਾ? ਰੇਟ ਇਹ ਵੈੜ ਦੇ ਦਾਂਗੇ 1,10,000 ਰੁਪਏ ਦੀ। 1,10,000 ਦੀ ਦੋਸਤੋ ਮਿਲੂ 27-28 ਕਿਲੋ ਦੁੱਧ, ਕੰਡੇ ਤੋਲ ਵਾਲਾ ਜਿਹੜਾ ਤੁਸੀਂ ਚੋ ਕੇ ਲੈਣਾ ਉਹ ਤੁਸੀਂ ਆਪ ਚੋਣਾ, ਤਸੱਲੀ ਕਰਨੀ ਹੈ। ਹਵਾਨਾ ਦੇਖ ਸਕਦੇ ਹੋ, ਬਹੁਤ ਸੋਹਣਾ ਢਾਂਚਾ ਇਹਦਾ, ਤੁਸੀਂ ਦੇਖ ਸਕਦੇ ਹੋ ਥਾਣ ਇਹਦੇ ਵੀ ਹੱਥੀ ਚਵਾਈ ਵਾਲੇ ਆ, ਰੰਗ ਰੂਪ ਸੋਹਣਾ, ਲੱਤਾਂ ਦੀ ਸਿੱਧੀ ਆ, ਸਾਫ਼ ਸੁਥਰੀ ਆ। ਵੱਛੀ ਕੱਢਣੀਆਂ ਸ਼ੁਰੂ ਕਰਤੀਆਂ ਜੀ ਦੋਵੇਂ ਸਾਈਡ, ਬਹੁਤ ਸੋਹਣੀਆਂ ਕੱਢ ਰਹੀ ਹੈ ਵੱਛੀ। ਹਵਾਨੇ ਤੇ ਨਾੜਾਂ ਤੁਸੀਂ ਦੇਖੋਗੇ ਇਸ ਸਾਈਡ ਤੋਂ ਵੀ ਦਿਸਣਗੀਆਂ, ਸੂਈਆਂ ਸਵਾਈਆਂ ਗਾਵਾਂ ਇਹ ਤੋਂ ਅਸੀਂ ਬੇਸ਼ੱਕ 3 ਟਾਈਮ ਇਹਦੀ ਚਵਾਈ ਕਰ ਸਕਦੇ ਹੋ। ਤਸੱਲੀ ਕਰਨਾ ਤੁਹਾਡਾ ਹੱਕ ਹੈ, ਚੰਗੇ ਦੁੱਧ ਵਾਲੀ ਸੋਹਣੇ ਦੁੱਧ ਵਾਲੀ ਇਹ ਗਾਂ ਫੋਰ ਸੇਲ ਹੈ। 2 ਨਾਗ ਹੋਰ ਰਹਿੰਦੇ ਆ ਇਹਨਾਂ ਤੋਂ ਬਿਨਾਂ, 1 ਨਾਗ ਜਿਹੜਾ ਸੇਲ ਹੋਇਆ ਵਿਆ ਅੰਦਰ ਬੈਠਾ ਉਹ ਵੀ ਤੁਹਾਨੂੰ ਦਿਖਾ ਦੇਣਾ। ਖੁਸ਼ਦੀਪ ਜਿਹੜੀ ਹੈ ਕਾਲੇ ਰੰਗ ਚ ਬਲੈਕ ਕ੍ਰੋਸ ਪਹਿਲਣਾ ਜੀ, ਠੀਕ ਹੈ, ਇਹਦੀ ਕ੍ਰੋਸ ਬਰੀਡ ਚ 4 ਦੰਦ ਦਾ ਵੱਛੀ ਜੀ, ਠੀਕ ਹੈ। ਕਿੰਨੇ ਦਿਨ ਲੈਂਦੀ ਸੋਣ ਚ? ਦੇਣੇ 5-4 ਕ ਲੈ ਜੂਗੀ ਜੀ, ਬਾਕੀ ਪਤਾ ਵੀ ਨਹੀਂ ਪੋਲੀ ਪਾਲੀ ਆ ਵੱਛੀ, ਖਾਲੀ ਹਫ਼ਤਾ ਹੀ ਲੈ ਜੇ ਜੀ, ਠੀਕ ਹੈ। ਦੁੱਧ ਜਾਣੀ ਆਪਾਂ 20-22 ਕਿਲੋ ਮੰਨਦੇ ਆ, ਹੋ ਸਕਦਾ 25 ਕਿਲੋ ਦੇ ਦੇ। ਰੇਟ ਇਹਦਾ ਡਿਮਾਂਡ ਕੀ ਰੱਖੇਗਾ? ਰੇਟ ਇਹ 70,000 ਰੁਪਏ ਦੀ ਵੈੜ ਦੇ ਦਾਂਗੇ ਜੀ। ਠੀਕ ਹੈ ਸਰ, ਸੋ 70,000 ਚ ਕ੍ਰੋਸ ਬਰੀਡ ਆ ਥੋੜੀ, ਪਹਿਲਾ ਸੂਆ, ਟਾਈਮ ਅਜੇ ਲੈ ਸਕਦੀ ਆ, ਦਿਨ ਤਿਆਰੀ ਚੰਗੀ ਆ, ਪਹਿਲਾਂ ਵੀ ਸੂ ਸਕਦੀ ਹੈ, ਬਾਕੀ ਉਹ ਤੁਸੀਂ ਇਹਦਾ ਹਵਾਨਾ ਦੇਖ ਰਹੇ ਹੋ। ਬਾਕੀ ਆਰਡਰ ਤਿਆਰ ਆ ਜੀ ਬੱਚੀ, ਇਹ ਤਾਂ ਭਾਵੇਂ ਕੱਲ ਨੂੰ ਸੂਪੇ, ਇਹਨੇ ਚੰਗੀ ਹੋਈ ਬਣ ਜਾਣਾ ਜੀ। ਜਿਹੜੀ ਇਹਦੋਂ ਅੱਗੇ ਕ੍ਰੋਸ ਜਰਸੀ ਹੈ ਇਹ ਜਾਣੀ 1 ਨੰਬਰ ਦੀ ਗੱਲ ਤਾਂ ਜੀ, ਪਹਿਲਾਂ ਇਹਦੇ ਜੇਰ ਅੰਦਰ ਆ, ਠੀਕ ਹੈ, ਸਾਰੀ ਠੀਕ ਹੈ। ਦੁੱਧ 26 ਕਿਲੋ ਆਪਾਂ ਲੀਟਰ ਆਣਾ ਬਣਾ ਕੇ ਦਵਾਂਗੇ ਜੀ। 26 ਲੀਟਰ ਦੁੱਧ ਹੈਗਾ, ਜੇਰ ਇਹਦੀ ਨਹੀਂ ਪਈ? ਜੇਰ ਪਈ ਨਹੀਂ ਜੀ, ਟ੍ਰੀਟਮੈਂਟ ਸਾਰਾ ਹੋਇਆ ਵਾ, ਠੀਕ ਹੈ, 6-7 ਦਿਨ ਹੋ ਗਏ। ਪਹਿਲਾਂ ਦਾ 28 ਕਿਲੋ ਦੁੱਧ ਕੱਢਿਆ ਵਾ ਸੀ, ਠੀਕ ਹੈ, ਹਾਂਜੀ। ਜੇ ਕੋਈ ਇਸੇ ਤਰ੍ਹਾਂ ਪਸੰਦ ਕਰਦਾ ਰੇਟ, ਬੱਚਾ ਇਹਦਾ ਹੈ ਨਹੀਂ ਜੀ, ਬੱਚਾ ਆਪਾਂ ਉਹਦੇ ਵੀਡੀਓ ਦਿਖਾਇਆ ਸੀਗਾ ਵੀ ਇਹਦਾ ਮਰ ਗਿਆ ਸੀਗਾ, ਉਹ ਪੈਰ ਧਰਤਾ ਸੀ, ਗਾਂ ਲੈ ਦੇਣੀ ਇਹਨੇ ਗਾਂ ਨੇ, ਠੀਕ ਹੈ, ਹਾਂਜੀ। ਉਹ ਚਵਾਈ ਚ ਤਾਂ ਠੰਡੀ ਸੀਲ ਹੈ, ਠੰਡੀ ਸੀਲ ਆ ਜੀ, ਆ ਦੇਖ ਲਓ ਸਵੈਲਿੰਗ ਆਰਡਰ ਚ ਹਜੇ ਤਾਂ ਬੇਂਸ ਬੂੰਸ ਕੱਢਦੀ ਆਉਂਦੀ ਹੈ ਵੈੜ, ਆਪਾਂ ਬੇਚਿੰਤ ਹੋ ਕੇ ਕੋਈ 2 ਟਾਈਮ ਚੋਲੇ 3 ਟਾਈਮ ਚੋਲੇ ਜੀ। ਰੇਟ ਪਹਿਲਾਂ ਕਰੇ ਜੀ, ਰੇਟ ਕੀ ਰੱਖਾਂਗੇ? ਰੇਟ 85,000 ਰੁਪਏ ਦੀ ਵੈੜ ਦੇ ਦਾਂਗੇ ਜੀ, ਠੀਕ ਹੈ। ਸੋ ਦੋਸਤੋ ਜਿਹੜੀ ਮੇਨ ਗੱਲ ਆ ਉਹ ਤੁਹਾਨੂੰ ਦੱਸਤੀ ਹੈ ਵੀ ਜੇਰ ਇਹਦੀ ਨਹੀਂ ਪਈ ਸੀ, ਟ੍ਰੀਟਮੈਂਟ ਕੰਪਲੀਟ ਹੈ, ਉਮੀਦ ਹੈ ਜੇਰ ਸੜ ਦੂਗੀ, ਬਾਕੀ ਤੁਹਾਨੂੰ ਦੱਸਿਆ ਪਹਿਲਾਂ, ਜਿਹੜਾ ਵੀਰ ਪਸੰਦ ਕਰੇ ਉਹ ਤੁਸੀਂ ਦੇਖਣਾ, ਤੁਸੀਂ ਰਿਸਕ ਲੈਣਾ ਜਾਂ ਤੁਹਾਨੂੰ ਇੰਨੀ ਸਮਝ ਹੈ ਵੀ ਤੁਸੀਂ ਇਹਦੀ ਜੇਰ ਪਵਾ ਲਓਗੇ। ਇਹ ਗਾਂ ਸੇਲ ਹੋਈ ਵੀ ਹੈ, ਤਰਨ ਤਾਰਨ ਏਰੀਏ ਦੇ ਵੀਰ ਨੇ ਖਰੀਦੀ ਹੈ, ਤੁਹਾਨੂੰ ਬਾਕੀ ਵੀਡੀਓ 'ਚ ਦੇਖ ਲਊਗਾ। ਜੇਰ ਤਾਂ ਪੁੱਛਦਾ ਸੀਗਾ ਵੀ, ਸਹੀ ਹੈ, ਜੇਰ ਹੁਣ ਸੈਫਟੀ ਦੇਣੀ, ਉਹਨੇ ਵੀਡੀਓ ਦੇਖ ਲੈਣੀ, ਬਾਕੀ ਨੂੰ ਬਣਾ ਕੇ ਪਾਵਾਂਗੇ ਜੀ, ਸਹੀ ਹੈ। ਇਹ ਵੀ ਉਹਨੇ ਜੋੜਾ ਜਿਹੜਾ ਆਪਾਂ ਗੱਲ ਕਰਦੇ ਸੀ ਵੀ 2-25 ਦਾ ਜੀ, ਤੇ ਇਹ ਗਾਂ ਆਪਾਂ 1-15 ਦੀ ਸੇਲ ਕਰੀ ਆ, ਠੀਕ ਹੈ। ਵੈਸੇ ਕੀਮਤ ਇਹ ਗਾਂ ਦੀ ਜੇ ਆਪਾਂ ਸੋਚੀਏ ਤਾਂ ਕੋਈ 1-15 ਦੀ ਜ਼ਿਆਦਾ ਨਹੀਂ, ਗਾਂ ਸਹੀ ਮਹਿਣੇ ਤਾਂ 1-30-35 ਦੀ ਗਾਂ ਜੀ ਇਹ, ਠੀਕ ਹੈ। ਇਹਨੇ ਬੱਚਾ ਵੱਛੀ ਦਿੱਤੀ ਹੈ? ਮੈਨੂੰ ਵੱਛੀ ਦਿੱਤੀ ਹੈ ਜਰਸੀ ਜੀ, ਠੀਕ ਹੈ। ਸੋ ਦੋਸਤੋ ਇਹ ਸੇਲ ਹੋਈ ਵੀ ਗਾਂ ਸਿਰਫ ਤੁਹਾਨੂੰ
ਸ਼ੌਕੀਆ ਹੀ ਦਿਖਾ ਰਹੇ ਆ ਇਹਦੇ ਵੀ ਥਣਾਂ ਦੇ ਉੱਤੇ 40 ਕਿਲੋ ਦਾ ਸੀ ਇਹ ਵੈਰ ਦਾ ਪਹਿਲਣ ਦਾ ਜੀ ਡੈਨਮਾਰਕ 40 138 ਦੀ ਹੈ ਠੀਕ ਹੈ ਹਾਂਜੀ ਉਹ ਜੇਰੇ ਦੀ ਅਜੇ ਪੈਣੀ ਬਾਕੀ ਬਾਕੀ ਇਹ ਤਰਨ ਤਰਨ ਏਰੀਏ ਦੇ ਵੀਰ ਨੇ ਖਰੀਦੀ ਆ ਉਹਦੇ ਕੋਲ ਜਾਣੀਆਂ ਦੋ ਗਾਵਾਂ ਬਾਕੀ ਨਾਲ ਜਿਹੜੇ ਵਿਕਰੀ ਵਾਲੇ ਸੀ ਉਹਨਾਂ ਦੇ ਤੁਹਾਨੂੰ ਰੇਟ ਦੱਸਦੇ ਆ ਡਿਟੇਲ ਦੱਸਦੀ ਹੈ ਇੱਥੇ ਪਹੁੰਚ ਕੇ ਤਸੱਲੀ ਕਰਨੀ ਆ ਤੁਸੀਂ ਜਿਹੜੇ ਨਗ ਵਿਕੇ ਸੀ ਉਹ ਤੁਹਾਨੂੰ ਸਾਫ਼ ਤੇ ਸਪਸ਼ਟ ਦੱਸਿਆ ਵੀ ਵਿਕੇ ਆ ਤਾਂ ਕਿ ਤੁਸੀਂ ਐਵੇਂ ਫੋਨ ਲਾ ਕੇ ਜਿਹੜਾ ਖੁਦ ਪਰੇਸ਼ਾਨ ਨਾ ਹੋਵੋ ਸੋਹਣੇ ਨਗ ਖੜੇ ਆ ਦੋਸਤੋ ਤੇ ਹਰ ਟਾਈਮ ਇੰਨੇ ਪਸ਼ੂ ਹੁੰਦੇ ਆ ਧੰਨਵਾਦ ਵੀਡੀਓ ਦੇਖਣ ਵਾਸਤੇ